ਲਾਟਿਨ ਅਮਨ ਨੂੰ ਨਾਲ ਕਰੋ ਮੇਰਾ ਮੇਰਾ ਭਰਾ ਭਗਵਾਨ ਸਿੰਘ ਆ, ਉਹ ਜਾਪੀ ਤੋਂ ਲੈ ਕੇ ਜ਼ਮੀਨ ਖੇਤੀ ਕਰਦੇ ਸੀ, ਸਬਾ ਐਕਟਰ ਕਰਦੇ ਜ਼ਮੀਨ 'ਚ, ਅਤੇ ਉਹਨਾਂ ਦੇ ਬੈਂਕ ਤੋਂ ਆਪਣੇ ਲੋਨ ਲਿਆ ਸੀ ਤਕਰੀਬ 5 ਲੱਖ, ਉਹਦੇ ਵਿੱਚੋਂ ਕੁਛ ਪੈਸਾ ਮੋੜਤਾ, ਕੁਛ ਪੈਸਾ ਬਾਕੀ ਸੀਗਾ, ਅਪਰੋਕਸ 3.5-4 ਲੱਖ ਕਰੀਬ ਬਾਕੀ ਸੀ। ਇਸ ਕਰਕੇ ਉਹ 2-4 ਦਿਨਾਂ ਤੋਂ ਟੈਨਸ਼ਨ ਦੇ ਵਿੱਚ ਸੀਗੇ, ਔਰ ਬਸ ਅਚਾਨਕ ਬਾਹਰੋਂ ਆਏ ਅਤੇ ਦਾਰੂ ਦੂਰੂ ਪੀਤੇ ਹੋਏ, ਪਤਾ ਨਹੀਂ ਕਹਾਂ 'ਤੇ ਦਵਾਈ ਪੀ ਆ, ਕਹਾਂ 'ਤੇ ਨਹੀਂ, ਉਹਨਾਂ ਨੇ ਆਪਣਾ ਖੁਦਕਸ਼ੀ ਕਰ ਲਈ। ਉਹਨੂੰ ਦੇਖਿਆ ਜਦੋਂ ਅਤੇ ਇੱਥੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਆ, ਉਸ ਟਾਈਮ ਹੀ ਜਦੋਂ ਪਤਾ ਲੱਗਿਆ ਉਸ ਟਾਈਮ ਚੱਕ ਕੇ ਹੱਥ ਕਰ ਲਿਆ। ਆਹ ਕਹਿੰਦੇ ਅਮਨ ਤਾਂ ਇੰਨੇ ਜਾਣਾ ਕਰਨੇ ਰਾਮਪੁਰ ਤੋਂ 56 ਸਾਲਾਂ ਦੀ ਉਮਰ ਆ, ਇਹਨਾਂ ਨੇ 4 ਤਰੀਕ ਨੂੰ ਪੋਇਜ਼ਨ ਕੰਜ਼ਿਊਮ ਕੀਤੀ ਸੀ, ਅੱਜ ਉਹਨਾਂ ਦੀ ਸਿੱਧੂ ਹੋਸਪਿਟਲ ਦੇ ਵਿੱਚ ਡੈਥ ਹੋਈ ਆ। ਇਹਨਾਂ ਸਿਰ 'ਤੇ ਕਰੀਬ 5 ਲੱਖ ਦਾ ਬੈਂਕ ਦਾ ਕਰਜ਼ਾ ਸੀ, ਜੋ ਪਰਿਵਾਰ ਦੇ ਕਹਿਣ ਮੁਤਾਬਕ ਉਹਦੇ ਕਰਕੇ ਡਿਪਰੈਸ਼ਨ ਸੀ, ਕਰਕੇ ਸੁਸਾਈਡ ਕਰ ਲਿਆ। ਕੀ ਕਾਰਵਾਈ ਕਰ ਰਹੇ ਹੋ? 174 ਦੀ ਕਾਰਵਾਈ ਕਰ ਰਹੇ ਹਾਂ, ਸਟੇਟਮੈਂਟ ਰਿਕਾਰਡ ਕਰ।